ਕਾਰਟੂਨ ਨਿਊਜ਼ ਚੈਨਲ ਦੇ ਵਿੱਚ ਤੁਹਾਡਾ ਸਵਾਗਤ। ਰਤਨ ਗੁਰਾਇਆ ਚੈਰੀਟੇਬਲ ਟਰਸਟ UK ਵੱਲੋਂ ਮੁਫਤ ਮੈਡੀਕਲ ਕੈਂਪ ਤੇ ਨਾਲ ਹੀ ਅੱਖਾਂ ਦਾ ਕੈਂਪ ਵੀ ਲਗਾਇਆ ਗਿਆ। 500 ਤੋਂ ਵੱਧ ਮਰੀਜ਼ਾਂ ਦਾ ਕੀਤਾ ਗਿਆ ਚੈੱਕਅਪ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਅੱਡਾ ਸਰਾਨਾ ਜੀ, ਪਿੰਡ ਗੁਰਾਇਆ ਡਾਕਖਾਨਾ ਚੌਟਾਲਾ ਵਿੱਚ ਦਿਨ ਐਤਵਾਰ ਨੂੰ ਰਤਨ ਗੁਰਾਇਆ ਚੈਰੀਟੇਬਲ ਟਰਸਟ UK ਦੀ ਸਹਾਇਤਾ ਨਾਲ ਮੈਡੀਕਲ ਚੈੱਕਅਪ ਕੈਂਪ ਤੇ ਅੱਖਾਂ ਦਾ ਮੁਫਤ ਕੈਂਪ ਲਗਾਇਆ ਗਿਆ, ਜਿਸ ਵਿੱਚ ਗੁਰੂ ਨਾਨਕ ਮਿਸ਼ਨ ਹਸਪਤਾਲ ਜਲੰਧਰ ਵਾਲਿਆਂ ਦੀ ਡਾਕਟਰੀ ਟੀਮ ਪਹੁੰਚੀ ਤੇ ਉਹਨਾਂ ਨੇ ਮਰੀਜ਼ਾਂ ਦਾ ਚੈੱਕਅਪ ਕੀਤਾ। ਪ੍ਰਬੰਧਕਾਂ ਨੇ ਦੱਸਿਆ ਕਿ ਡਾਕਟਰ ਕਪਲਮੀਤ ਸਿੰਘ MS ਅੱਖਾਂ ਦੇ ਮਾਹਰ ਤੇ ਮੁਖੀ ਅੱਖਾਂ ਦਾ ਵਿਭਾਗ ਡਾਕਟਰ ਨਵਨੀਤ ਗਰਗ, MS ਅੱਖਾਂ ਦੇ ਮਾਹਰ ਡਾਕਟਰ ਹਰਪ੍ਰੀਤ ਕੌਰ ਸੰਘਾ, ਡਾਕਟਰ ਮੋਹਿਤ ਕਈ ਤੇ ਹੋਰ ਬਹੁਤ ਸਾਰੇ ਡਾਕਟਰ ਮੌਜੂਦ ਸਨ, ਜਿਨ੍ਹਾਂ ਨੇ 280 ਮਰੀਜ਼ਾਂ ਦਾ ਚੈੱਕਅਪ ਕੀਤਾ ਤੇ ਲਗਭਗ 40 ਤੋਂ 45 ਮਰੀਜ਼ਾਂ ਨੂੰ ਮੁਫ਼ਤ ਲੈਂਜ ਪਾਉਣ ਲਈ ਜਲੰਧਰ ਹਸਪਤਾਲ ਲਿਜਾਇਆ ਗਿਆ। ਇਸ ਤੋਂ ਇਲਾਵਾ ਡਾਕਟਰਾਂ ਦੀ ਸਪੈਸ਼ਲਿਸਟ ਟੀਮ ਦੁਆਰਾ 140 ਮਰੀਜ਼ਾਂ ਦਾ ਮੈਡੀਕਲ ਚੈੱਕਅਪ ਤੇ 110 ਮਰੀਜ਼ਾਂ ਦੇ ਲੈਬ ਟੈਸਟ ਵੀ ਕੀਤੇ ਗਏ। ਸਰਬਜੀਤ ਸਿੰਘ ਪ੍ਰਧਾਨ, ਗੁਰਦੁਆਰਾ ਪ੍ਰਬੰਧਕ ਕਮੇਟੀ, ਅਵਤਾਰ ਸਿੰਘ, ਸਰਬਜੀਤ ਸਾਬੀ, ਮਾਸਟਰ ਹਰਦੀਪ ਸਿੰਘ, ਹਰਮਨ ਸਿੰਘ ਗੁਰਾਇਆ ਨੇ ਦੱਸਿਆ ਕਿ ਸਾਰੇ ਮਰੀਜ਼ਾਂ ਵਾਸਤੇ ਗੁਰੂ ਦਾ ਲੰਗਰ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਾਇਆ ਤੇ NRI ਸੰਗਤ ਵੱਲੋਂ ਕੀਤਾ ਗਿਆ ਸੀ। ਇਸ ਮੌਕੇ ਵਿਸ਼ੇਸ਼ ਸਹਿਯੋਗੀ ਹਰਬੰਸ ਸਿੰਘ ਗੁਰਾਇਆ, ਮਿੰਦਰ ਸਿੰਘ ਨਿੱਜਰ, ਮਨ ਗੁਰਾਇਆ, ਬੰਟੀ ਕੈਨੇਡਾ, ਅਰਸ਼ੀ ਕੈਨੇਡਾ, ਥਾਣੇਦਾਰ ਕੁਲਵਿੰਦਰ, ਮਾਸਟਰ ਗੁਰਦਿਆਲ, ਰਜਿੰਦਰ, ਲਕਸ਼ਮਣ, ਗੁਰਨਾਮ, ਸੁਖਜਿੰਦਰ, ਗੁਰਵਿੰਦਰ, ਰਵਿੰਦਰਪਾਲ, ਪਰਮਿੰਦਰ ਸਿੰਘ, ਹੈਪੀ ਗਰਾਇਆ, ਕੇਸ਼ਵ ਬਾਵਾ, ਕੈਪਟਨ ਮੋਹਨ, ਮੀਪ ਕੁਮਾਰ, ਜਸਪ੍ਰੀਤ ਜੱਸਾ, ਸਤਿੰਦਰ ਸਿੰਘ, ਲਵਪ੍ਰੀਤ ਸਿੰਘ, ਪਵਨ ਸਿੰਘ, ਜਸਕਰਨ ਸਿੰਘ, ਮਨਜੀਤ ਰਾਜੂ ਤੇ ਇਲਾਕਾ ਨਿਵਾਸੀ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ALTO ਨਿਊਜ਼ ਲਈ ਅੱਡਾਸਰਾ ਤੋਂ ਜਸਵੀਰ ਕਾਜਲ ਦੀ ਵਿਸ਼ੇਸ਼ ਰਿਪੋਰਟ। ਅੱਜ ਮਿਤੀ 11 ਫਰਵਰੀ ਦਿਨ ਐਤਵਾਰ ਸਰਕਾਰੀ ਪ੍ਰਾਇਮਰੀ ਸਕੂਲ ਗਰਾਂ ਵਿਖੇ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਦਿਲਬਾਗ ਸਿੰਘ ਜੀ ਗੁਰਾਏ, ਮਹਿੰਦਰ ਸਿੰਘ ਜੀ ਨਿੱਜਰ, ਹਰਬੰਸ ਸਿੰਘ ਜੀ ਗੁਰਾਏ ਮੁੱਖ ਮਹਿਮਾਨ ਤੌਰ 'ਤੇ ਸ਼ਾਮਿਲ ਹੋਏ। ਇਸ ਕੈਂਪ ਦੇ ਵਿੱਚ 300 ਤੋਂ ਉੱਤੇ ਮਰੀਜ਼ਾਂ ਦਾ ਮੁਫਤ ਚੈੱਕਅਪ ਕੀਤਾ ਗਿਆ ਔਰ ਇਹ ਕੈਂਪ ਲਗਾਤਾਰ ਸ਼ਾਮ 2 ਵਜੇ ਤੱਕ ਜਾਰੀ ਰਹੇਗਾ। ਅਸੀਂ ਆਏ ਹੋਏ ਸੱਜਣਾਂ ਦੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ੍ਰੀਨਗਰ ਦੇ ਵਿੱਚ ਬੜੀ ਹਿੰਮਤ ਦੇ ਨਾਲ ਗੁਰੂ ਨਾਨਕ ਮਿਸ਼ਨ ਹਸਪਤਾਲ ਦੀ ਮਦਦ ਦੇ ਨਾਲ ਸਾਰੇ ਸਟਾਫ ਨੂੰ ਲਿਆ ਕੇ ਸਰਜਰੀ, ਆਈ ਸਰਜਰੀ, ENT ਸਰਜਰੀ, ਜਨਰਲ ਮੈਡੀਸਨ ਸਾਰੇ ਵਿਭਾਗ ਗੁਰੂ ਨਾਨਕ ਮਿਸ਼ਨ ਹਸਪਤਾਲ ਨੇ, ਉਹਨਾਂ ਨੇ ਆ ਕੇ ਇੱਥੇ ਸੇਵਾ ਕੀਤੀ ਕੰਮ, ਔਰ ਬਹੁਤ ਕਾਮਯਾਬ ਕੰਮ ਰਿਹਾ ਹੈ। ਸਭ ਦਾ ਧੰਨਵਾਦ, ਨਗਰ ਵਾਸੀਆਂ ਦਾ ਧੰਨਵਾਦ।